अकाल जी, इस वेले तुहाडे नाल अज 27वां दिन जंतर मंतर ते इधर नाल किसानां दी जिहड़ी आ सारे जॉइंट प्रेस कॉन्फ्रेंस जिहड़ी उह चल रही आ। मैं अज इस करके मैं कहा मीह पै गया काफ़ी अज सवेरे, तो जदों उठे ही तो हुणी सारा समान आ जिहड़ा दाखा जी लुधियाणे तो पहुँचे ने साढ़े आ। मैं दिखाउणा चाहुंदा वी हुण जिहड़े गड्डे बुड्डे आ सारे उह चक्के ते गड्डी 'च रखे आ भर के एकदम भी गिले ना हो जाण। ये सी वी जिहड़े बारिश आऊगी जदों बीजेपी वाले लीडर भी शायद ये भज जाणगे चले जाणगे भी इन्हां नूं ये नहीं समझ जिहड़ा जिमीदार आ कम करन वाला है वो पाणियां दे विच फसल नूं पाणी भी लाउंदा मीहां दे विच ठंड दे विच गर्मी दे विच चाहे भादों होवे धुप होवे। इस करके सारे असीं किसानां दे परिवार उहनां दे आशीर्वाद ना बैठे ये किसी गल वाली उठणगे। तो अज दाखा जी दिखाओ दाखा जी का धन्यवाद करते हैं सारे पिनियां लैके आए अज नवे साल दियां ते हुणी गुरद्वारा साहब जाके उत्थों प्रसाद आ जिहड़ा गुरद्वारा मंगला साहब तो वह भी लैके आए हैं। तो मैं एक दो गल्लां तुहाडे नाल जिहड़ियां शेयर करनियां चाहुंदा। एक तो यह सी भी कल इन्होंने एक एफ आई आर दर्ज की है, मैनू कल पता लगे की इन्होंने 31 तरीक नूं रात नूं जदों इत्थे असीं सतनाम वाहिगुरू का जाप जाप रहे सी उस वेले इन्होंने वो एफ आई आर दर्ज की है। तो मैं तो कल कहा भी असीं आ कुल्ली 'च इत्थे उड़ीकदे आ बैठे हाँ, जिन्हें एफ आई आर दर्ज कराई आ उन्हों भी हाथ जोड़ के बेनती आ भी भाई जे एफ आई आर दर्ज कराई आ आर एस एस वाले बीजेपी वाले हो तो हूँ आ 10 मीटर से पुलिस स्टेशन आ पुलिस थोड़ी काफ़ी इतने दिखा दो। मैं इस वेले आई भी हुई आ सारी तो इन्हों हूँ यही आई भाई आके हूँ ये तो नहीं मैं कहना भी हिम्मत आ पर तुसीं क्योंकि बहुत तकड़े हो थोड़े नाल होम मिनिस्ट्री अमित शाह जी जिदे उरे पुलिस स्टेशन उन्होंने अंडर पेंदे आ ते हुण जिन्हें एफ आई आर दर्ज कराई आ कल वह बड़ा मीडिया से बयान दे रहे बड़े बड़े मैं सुने आ। ते हुण भाई साहब तुसीं पंजाब दे बीजेपी दे कहण ते इशारियां ते जिन्हां दी एफ आई आर कराई आ भी किसानां नूं डीमोरलाइज करन लई भी जे असीं एक मैंबर पार्लीमेंट ते नाल तुसीं नौ खाली रखे आ दूजे एम पीआं दे एम एल ए दे भरन लई तो शायद बड़ा वड्डा असी 4 दी मीटिंग तो पहला ये प्रैशर बिल्ड करांगे तो असी तो बैठे हाँ लै जाओ सानू जेल च वधिया जेल दियां रोटियां मिलणगियां तो फिर की हो जू जिदन बेल होगी बाहर आवांगे फिर उरे आके बह जाएंगे तो साथी बैठे आ उरे अज जे तुसी ना आए सारा दिन थोनू उड़ीकांगे नहीं आप जाके पुलिस स्टेशन तो तुसी भी आ जाओ एफ आई आर दर्ज कराने वाले हो इत्थे गरेवाल साहब चुग साहब सारे ही बैठे हो तुसीं पंजाब भवन च नाल जिन्होंने ये सारा मनसूबा बना के ये काम नूं अंजाम दिता। तो दूजे पासे अज बीजेपी के प्रधान अश्विनी जी तो अपनी सारी टीम नाल लुधियाणे गए हुए हैं। मैं तो सवेर दा उत्थे इत्थों अपने साथी भेज के तुहाडे लई वधिया हीटरां दे नाल गद्दे क्योंकि थोनू तो देश की फिक्र नहीं ना देश के किसान की फिक्र आ भी वह किस तरीके 40 शहीद हो गए पर सानू तुसी पंजाबी हो भरा हो असी थोड़े लिए उत्थे वधिया रजाइयां गद्दे सराहने हीटर चाह कॉफी हर चीज़ का प्रबंध किया कि तुसी जी आए उत्थे आराम नाल अपना खाओ पीओ तो मीडिया के अपनी कवरेज करा के तुसी अपनी खबर बना के दिल्ली वालों नूं भेज सकते हो भी असी लगे हुए हैं। पर एक बेनती जरूर मैं करनी हाँ मेरे भरावो गुस्सा ना करियो
ਆਪਾਂ ਬਿਲਕੁਲ ਵੀ ਕਿਉਂਕਿ ਸਾਰੇ ਪੰਜਾਬੀ ਆ ਕਿਸੇ ਦੇ ਘਰ ਦੇ ਵਿੱਚ ਜਾ ਕੇ ਚਾਹੇ ਉਹ ਬੀਜੇਪੀ ਦਾ ਲੀਡਰ ਆ ਉਹਦੇ ਵੀ ਘਰੇ ਜਾ ਕੇ ਆਪਾਂ ਕਿਉਂਕਿ ਕਿਸੇ ਦੇ ਪ੍ਰਾਈਵੇਸੀ 'ਚ ਕਿਸੇ ਦੀ ਫੈਮਿਲੀ ਕਿਸੇ ਦਾ ਪਰਿਵਾਰ ਉਹਨੂੰ ਆਪਾਂ ਡਿਸਟਰਬ ਨਹੀਂ ਕਰਨਾ ਇਹ ਗੱਲਾਂ ਅਲੱਗ ਨੇ ਜਿਹੜੇ ਇੱਕ ਦੋ ਗੱਲਾਂ ਕੱਲ੍ਹ ਹੋਈਆਂ ਚਾਹੇ ਤੇ ਕਨਸੂਤ ਸਾਹਿਬ ਦੇ ਚਾਹੇ ਹੋਰ ਜਗ੍ਹਾ ਕਿਉਂਕਿ ਸਾਰਿਆਂ ਦੇ ਬੱਚੇ ਪਰਿਵਾਰ ਨੇ ਉਹ ਜੇ ਕੋਈ ਗੱਲ ਕਰਦੇ ਆ ਤੇ ਆਪਾਂ ਜਦੋਂ ਉਹ ਕਿਸੇ ਪੋਲੀਟੀਕਲ ਫੰਕਸ਼ਨ 'ਚ ਆਉਂਦੇ ਆ ਜਾਂ ਬਾਹਰ ਜਾਂਦੇ ਆ ਤਾਂ ਉਦੋਂ ਆਪਾਂ ਉਹਨਾਂ ਦਾ ਵਿਰੋਧ ਕਰ ਸਕਦੇ ਹਾਂ ਪਰ ਕਿਸੇ ਦੇ ਜਿੱਥੇ ਲੇਡੀਜ਼ ਨੇ ਜਿੱਥੇ ਬੱਚੇ ਆ ਪਰਿਵਾਰ ਆ ਉੱਥੇ ਮੇਰੇ ਵੀਰੋ ਭਰਾਵੋ ਆਪਾਂ ਬਿਲਕੁਲ ਵੀ ਕਿਸੇ ਦੇ ਘਰੇ ਜਾ ਕੇ ਕੋਈ ਵੀ ਐਸੀ ਗੱਲ ਨਹੀਂ ਕਰਨੀ ਜਿਹਦੇ ਨਾਲ ਆਪਣਾ ਐਜੂਕੇਸ਼ਨ ਆ ਜਿਹੜਾ ਉਹ ਬਦਨਾਮ ਹੋਵੇ ਪੰਜਾਬੀ ਤਾਂ ਹਮੇਸ਼ਾ ਬਚਾਉਣ ਵਾਲੇ ਨੇ ਦੂਜੇ ਨੂੰ ਘਰ ਜਾ ਕੇ ਆਪਾਂ ਕਿਸੇ ਦੇ ਵਿਵਹਾਰ ਨਹੀਂ ਠੀਕ ਆ ਇਹਨਾਂ ਨੇ 6 ਮਹੀਨੇ ਇਹ ਗੱਲਾਂ ਕਿਉਂ ਹੋ ਰਹੀਆਂ ਇਹਨਾਂ ਨੇ 6 ਮਹੀਨੇ ਪਹਿਲਾਂ ਨੈਕਸਲ ਕਹਿ ਕੇ ਅਰਬਨ ਨੈਕਸਲ ਨੈਕਸਲ ਕਹਿ ਕੇ ਮਾਓਵਾਦੀ ਕਹਿ ਕੇ ਇਹ 6 ਮਹੀਨੇ ਹਟੇ ਨਹੀਂ ਗਏ ਪਰ ਆਪਾਂ ਆਪਣੇ ਆਪ ਨੂੰ ਇਹਨਾਂ ਤੋਂ ਵੱਡਾ ਉੱਚਾ ਰੱਖਣਾ ਹੈ ਮੇਰੀ ਬੇਨਤੀ ਆ ਤੁਸੀਂ ਇਸ ਨੂੰ ਜ਼ਰੂਰ ਪ੍ਰਵਾਨ ਕਰੋਗੇ ਹਾਂ ਜਿੱਥੇ ਇਹ ਪ੍ਰੋਗਰਾਮ ਕਰਦੇ ਆ ਜਿੱਥੇ ਪ੍ਰੈਸ ਕਾਨਫਰੰਸਾਂ ਕਰਦੇ ਆ ਉੱਥੇ ਜੰਮ ਕੇ ਵਿਰੋਧ ਕਰੋ ਐਜੀਟੇਸ਼ਨ ਕਰੋ ਧਰਨੇ ਲਾਓ ਕਾਲੀਆਂ ਝੰਡੀਆਂ ਦਿਖਾਓ ਪਰ ਕਿਸ ਦੇ ਘਰੇ ਜਾ ਕੇ ਜਿੱਥੇ ਉਹਨਾਂ ਦੇ ਬੱਚੇ ਆ ਉੱਥੇ ਲੇਡੀਜ਼ ਆ ਉਹ ਆਪਾਂ ਕੰਮ ਬਿਲਕੁਲ ਨਹੀਂ ਕਰਨਾ ਜੇ ਤੁਸੀਂ ਮੈਂ ਇਸ ਗੱਲ ਦੀ ਮਾਫ਼ੀ ਵੀ ਮੰਗਦਾ ਕਈ ਵਾਰ ਗੁੱਸਾ ਵੀ ਕਰ ਜਾਂਦੇ ਆ ਮੈਂ ਸਲਾਹ ਦੇਣ ਵਾਲਾ ਤੁਹਾਡਾ ਭਰਾ ਏ ਪਰ 4 ਤਰੀਕ ਨੂੰ ਬਹੁਤ ਵੱਡੀ ਤਿਆਰੀ ਆ ਜਿਹੜੀ ਉਹ ਕਰਕੇ ਜਾਣਾ ਪਊਗਾ ਕਿਉਂਕਿ ਹਜੇ ਬਿਲਕੁਲ ਵੀ ਇਹਨਾਂ ਦੇ ਮਨ 'ਚ ਕੋਈ ਵੀ 1% ਵੀ ਪਿੱਛੇ ਮੁੜਨ ਦੀ ਹਜੇ ਇਹਨਾਂ ਦਾ ਇਰਾਦਾ ਨਹੀਂ ਗਾ ਅਤੇ ਨਾਲ ਮੈਂ ਅਪੀਲ ਕਰਨਾ ਬੇਨਤੀ ਕਰਨਾ ਰਾਜਸਥਾਨ ਵਾਲਿਆਂ ਨੂੰ ਬਾਰਡਰ 'ਤੇ ਬੈਠੇ ਹੋ ਤੁਸੀਂ ਵੀ ਅੱਗੇ ਆਓ ਯੂਪੀ ਵਾਲੇ ਜਿਹੜੇ ਬੈਠੇ ਹੋ ਉਹ ਵੀ ਅੱਗੇ ਵਧੋ ਅਤੇ ਸਾਰੇ ਕਿਉਂਕਿ MSP ਆ ਜਿਹੜੀ ਉਹ ਤੁਹਾਡੇ ਵੀ ਇਹ ਲਾਗੂ ਹੋਣੀ ਹੈ ਸਾਰੇ ਦੇਸ਼ ਦੀ MSP ਅਸੀਂ ਇਸ ਲਈ ਲੜ ਰਹੇ ਹਾਂ ਇਕੱਲੇ ਪੰਜਾਬ ਲਈ ਨਹੀਂ ਸਾਡੇ ਹਰਿਆਣੇ ਪੰਜਾਬ 'ਚ ਤਾਂ MSP ਪਹਿਲਾਂ ਹੈਗੀ ਆ ਅਤੇ ਤੁਹਾਡਾ ਉਦੋਂ ਵੱਧ ਸਾਥ ਜਿਹੜਾ ਹੈ ਉਹ ਚਾਹੀਦਾ ਕਿ ਮੈਂ ਦੁਬਾਰਾ ਫਿਰ FIR 'ਤੇ ਗੱਲ ਕਰਾਂ ਤੁਹਾਡੇ ਰਾਹੀਂ ਮੀਡੀਆ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਭਾਈ ਆਹ ਬੈਠੇ ਹਾਂ ਤੁਸੀਂ ਇਹ ਹੁਣ ਹਿੰਮਤ ਕੀਤੀ ਆ ਤਾਂ ਹੁਣ ਦਲੇਰੀ ਵੀ ਦਿਖਾਓ SSP ਨੂੰ ਇਹ ਐਪਲੀਕੇਸ਼ਨ ਦਿੱਤੀਆਂ ਪਰਚਾ ਦਰਜ ਨਹੀਂ ਹੋਇਆ ਤਾਂ ਫਿਰ ਤੁਸੀਂ ਸਾਰਿਆਂ ਨੇ ਕਿਉਂਕਿ ਮੈਂ ਅੱਜ ਸੁਣ ਰਿਹਾ ਸੀ ਸਵੇਰੇ ਮੀਡੀਆ 'ਤੇ ਵੀ ਕਿਸ ਤਰੀਕੇ ਨਾਲ ਤੁਸੀਂ ਪ੍ਰੈਸ਼ਰ ਪਾ ਕੇ ਹੋਮ ਮਿਨਿਸਟਰੀ 'ਤੇ ਇਹ ਮੇਰੇ 'ਤੇ FIR ਦਰਜ ਕਰਵਾਈ ਆ ਹੋਰ ਕਰਵਾਓ ਜੀ ਸੱਦ ਕੇ ਕਰਾਓ ਪਹਿਲਾਂ ਹੀ ਬਥੇਰੀਆਂ ਮੇਰੇ 'ਤੇ ਕਿਸਾਨਾਂ ਲਈ ਚਾਹੇ ਬਠਿੰਡੇ 'ਚ ਹੋਵੇ ਚੰਡੀਗੜ੍ਹ ਮੋਹਾਲੀ ਐਜੂਕੇਸ਼ਨਾਂ ਦੀਆਂ FIR ਬਹੁਤ ਚੱਲਦੀਆਂ ਅਤੇ ਕੀ ਹੋ ਜੂਗਾ ਇਹ ਕੋਈ ਮੈਂ ਮਾੜਾ ਕੰਮ ਕੀਤਾ ਹੈ ਅਸੀਂ ਤਾਂ ਉਹ ਪਰਿਵਾਰ ਆ ਪਹਿਲਾਂ ਵੀ ਸ਼ਹਾਦਤਾਂ ਦਿੱਤੀਆਂ ਇਹ ਕਹਿ ਰਹੇ ਸੀ ਕੁਛ ਬੰਦੇ ਜਿਵੇਂ ਸਰਦਾਰ ਬੇਅੰਤ ਸਿੰਘ ਜੀ ਕੁਰਬਾਨੀਆਂ ਦਿੰਦੇ ਸੀ ਸ਼ਹਾਦਤ ਦਿੱਤੀ ਆ ਅਤੇ ਭਾਈ ਮੈਂ ਵੀ ਇਹੀ ਕਿਹਾ ਵੀ ਜਿੰਨੀਆਂ ਸਾਤੋਂ ਕੁਰਬਾਨੀਆਂ ਕਰਾਉਣੀਆਂ ਜਿੰਨੀਆਂ ਸ਼ਹਾਦਤਾਂ ਕਰਵਾਉਣੀਆਂ ਉਹ ਕਰਵਾ ਲਓ ਅਸੀਂ ਤਿਆਰ ਬੈਠੇ ਹਾਂ ਜਿੰਨੀਆਂ ਤੁਹਾਨੂੰ ਖੂਨ ਚਾਹੀਦਾ ਜਿੰਨੀਆਂ ਤੁਹਾਨੂੰ ਲਾਸ਼ਾਂ ਚਾਹੀਦੀਆਂ ਵਿਛਾ ਦਿੰਦੇ ਹਾਂ ਆਪਣੀਆਂ ਉਹ ਲੈ ਜਾਓ ਭਾਈ ਪਰ ਤੁਸੀਂ ਉਸ ਨੂੰ ਬਦਲ ਕੇ ਤੁਹਾਡੇ ਕੋਲ ਹੋਰ ਕੋਈ ਰਾਹ ਨਹੀਂ ਸੀ ਤੁਸੀਂ ਇੱਕ ਟਰੈਪ ਕਰਕੇ ਇੱਕ ਬਹੁਤ ਮਾੜਾ ਮਨਸੂਬਾ ਇਹ ਤੁਸੀਂ ਪੇਸ਼ ਕੀਤਾ ਹੈ ਆਉਣ ਵਾਲੀ ਪਾਰਲੀਮੈਂਟ ਸੈਸ਼ਨ ਦੇ ਵਿੱਚ ਇਹ ਗੱਲਾਂ ਵੀ ਤੁਹਾਡੇ ਨਾਲ ਕਰਾਂਗੇ ਕਿ ਪਿੱਛੇ ਕਰਾਉਣ ਵਾਲਾ ਕੌਣ ਇਹ ਸਾਰੀਆਂ ਚੀਜ਼ਾਂ ਇੰਪਲੀਮੈਂਟ ਕਰ ਰਹੇ ਆ ਪਰ ਉਹਦਾ ਕੋਈ ਫਿਕਰ ਨਹੀਂ ਕੋਈ ਪਰਵਾਹ ਨਹੀਂ ਇਹ ਗੱਲਾਂ 2-3 ਤੁਹਾਨੂੰ ਦੱਸਣੀਆਂ ਸੀ ਚਾਹੇ ਮੀਂਹ ਆ ਨੇਰੀ ਆ FIRਾਂ ਕਰੋ ਪਰਚੇ ਕਰੋ ਆ ਜੰਤਰ ਮੰਤਰ ਬੈਠੇ ਹਾਂ ਅਤੇ ਜਿੰਨਾ ਚਿਰ ਕਿਸਾਨਾਂ ਦੀ ਜਿੱਤ ਨਹੀਂ ਹੁੰਦੀ ਉਨ੍ਹਾਂ ਚਿਰ ਅਸੀਂ ਟਸ ਤੇ ਮਸ ਨਹੀਂ ਹੁੰਦੇ ਦੇਸ਼ ਵਿਦੇਸ਼ ਕੇ ਤਮਾਮ ਖਬਰੋਂ ਸੇ ਜੁੜੇ ਰਹਿਣੇ ਕੇ ਲਿਏ ਸਬਸਕ੍ਰਾਈਬ ਕਰੀਏ ਸੱਚ ਕਹੂੰ ਔਰ ਬੈਲ ਆਈਕਨ ਪ੍ਰੈਸ ਕਰਕੇ ਪਾਏ ਹਰ ਲੇਟੈਸਟ ਅਪਡੇਟ ਸਭ ਸੇ ਪਹਿਲੇ